ਬਲਵਿੰਦਰ ਸਿੰਘ ਜਟਾਣਾ ਫਿਲਮ ਦਾ ਹੀਰੋ ਹੈ, ਜਿਹਦੀ ਉਮਰ 25 ਸਾਲ ਹੈ। ਪਿੰਡ ਜਟਾਣਾ ਪਿੰਡ 'ਚ ਪੈਦਾ ਹੋਇਆ, ਜੋ ਕਿ ਇੱਕ ਸਿੱਖ ਫਰੀਡਮ ਫਾਈਟਰ ਵੀ ਹੈ। ਬਲਵਿੰਦਰ ਨੇ ਆਪਣੇ ਦੋਸਤਾਂ ਨਾਲ ਮਿਲ ਕੇ SYL ਕਨਾਲ ਬਣਾਉਣ ਤੋਂ ਰੋਕੀ, ਜਿਹੜੀ ਕਈ ਸਾਲਾਂ ਤੋਂ ਬਣ ਨਹੀਂ ਸਕੀ। ਬਲਵਿੰਦਰ ਨੇ ਆਪਣਾ ਅਤੇ ਆਪਣੇ ਪਰਿਵਾਰ ਦਾ ਬਲਿਦਾਨ ਦੇ ਕਰ ਇਸ ਕੰਮ ਨੂੰ ਅੰਜਾਮ ਦਿੱਤਾ। ਬਲਵਿੰਦਰ ਦੇ ਕਰੈਕਟਰ 'ਚ ਬਹਾਦਰੀ, ਜਜ਼ਬਾਤੀਪਨ ਅਤੇ ਸਿੱਖਣ ਲਈ ਹਮਦਰਦੀ ਹੈ। ਚਰਨਜੀਤ ਸਿੰਘ ਚੰਨੀ ਦੋਸਤ ਆ ਅਤੇ ਆ ਵੀ ਫਰੀਡਮ ਫਾਈਟਰ ਆ, ਅਤੇ ਇਹਦਾ ਵੀ ਪਰਿਵਾਰ ਮਾਰ ਦਿੱਤਾ। ਸੁਖਦੇਵ ਸਿੰਘ ਬਾਬਰ ਕੰਟਰੈਕਟਰ ਹੈਗਾ। ਜਗਤਾਰ ਸਿੰਘ ਪੰਚੋਲਾ ਬਲਵਿੰਦਰ ਦਾ ਸਾਥੀ ਹੈ। ਬਲਵੀਰ ਸਿੰਘ ਫੌਜੀ ਬਲਵਿੰਦਰ ਦਾ ਸਾਥੀ ਹੈ। ਹਰਮੀਤ ਸਿੰਘ ਪਾਓਵਾਲ ਬਲਵਿੰਦਰ ਦਾ ਸਾਥੀ ਹੈ। ਸਮੀਤ ਸੈਣੀ ਅਤੇ ਅਜੀਤ ਪੌਲਾ ਦੋਵੇਂ ਸਾਥੀ ਨੇ, ਬਲੈਕ ਬੈਲਟ ਕਮਾਂਡੋ ਨੇ ਜਿਨ੍ਹਾਂ ਦੀ ਫੈਮਿਲੀ ਨੂੰ ਕੁੱਟਿਆ ਅਤੇ ਇਨ ਦੋਵਾਂ ਨੂੰ ਵੀ ਮਾਰ ਦਿੱਤਾ। SSP ਚੰਡੀਗੜ੍ਹ, ਜਿਹਦੀ ਗੱਡੀ ਥੱਲੇ ਬੌਂਬ ਰੱਖਣ ਦੇ ਇਲਜ਼ਾਮ 'ਚ ਬਲਵਿੰਦਰ ਅਤੇ ਉਹਦੇ ਪਰਿਵਾਰ ਨੂੰ ਮਾਰਿਆ ਜਾਂਦਾ, ਜੋ ਕਿ ਹੈ ਸੁਮੇਧ ਸੈਣੀ। ਪੌਲਾ ਨਿਹੰਗ ਪੁਲਿਸ ਦਾ ਫੇਅਰ ਸਰਕਾਰੀ ਆਦਮੀ, ਜੋ ਇੱਕ ਦਹਿਸ਼ਤਗਰਦ ਹੈ, ਜਿਹਨੇ SSP ਸੈਣੀ ਦੇ ਹੁਕਮ ਨਾਲ ਬਲਵਿੰਦਰ ਅਤੇ ਉਹਦੇ ਪਰਿਵਾਰ ਨੂੰ ਮਾਰ ਦਿੱਤਾ। MS ਸਿਕਰੀ SYL ਦਾ ਇੰਜੀਨੀਅਰ ਹੈ, ਜਿਸ ਨੂੰ ਸਿੰਘ ਗੋਲੀ ਮਾਰ ਦਿੰਦੇ ਕਿਉਂਕਿ ਸਿੰਘਾਂ ਦੀ ਅਪੀਲਾਂ ਨੂੰ ਸਿਕਰੀ ਨਹੀਂ ਸੁਣਿਆ ਅਤੇ SYL ਕਨਾਲ ਬਣਾਉਣ ਦਾ ਕੰਮ ਸ਼ੁਰੂ ਕੀਤਾ। ਅਵਤਾਰ ਸਿੰਘ ਔਲਾਕ SYL ਦਾ ਇੱਕ ਔਰ ਇੰਜੀਨੀਅਰ, ਜਿਹੜਾ ਸਿਕਰੀ ਦੇ ਨਾਲ ਮਾਰਿਆ ਗਿਆ ਸੀ। ਰੂਪਾ ਇੱਕ TV ਰਿਪੋਰਟਰ, ਜਿਹੜੀ ਬਲਵਿੰਦਰ ਦੇ ਗ੍ਰਾਂ ਜਾ ਕੇ ਉਹਦੇ ਨਾਲ ਭੈਣ ਦਾ ਇੰਟਰਵਿਊ ਲੈਂਦੀ। ਜੱਗੂ ਕੈਮਰਾਮੈਨ, ਬੌਸ ਇੱਕ TV ਚੈਨਲ ਦਾ ਮਾਲਿਕ ਅਤੇ ਰੂਪੇ ਦਾ ਬੌਸ ਹੈ। ਸੁਰਿੰਦਰ ਕੌਰ ਬਲਵਿੰਦਰ ਦੀ ਭੈਣ, ਜਿਹੜੀ ਸਟੋਰੀ ਸੁਣਾਉਂਦੀ ਹੈ। ਸਿੱਧੂ ਮੂਸੇਵਾਲੇ ਦੇ ਗਾਣੇ SYL ਨੇ ਧੂਮ ਮਚਾ ਦਿੱਤੀ। ਬਲਵਿੰਦਰ ਜਟਾਣਾ ਨਾਮੀ ਇਹ ਬੰਦਾ ਕੌਣ ਹੈ ਜਿਹਦਾ ਜ਼ਿਕਰ ਇਹਨਾਂ ਦੇ ਗਾਣੇ ਵਿੱਚ ਹੋਇਆ? ਹਰ ਕੋਈ ਸਵਾਲ ਉਠਾ ਰਿਹਾ, ਆਖਰ ਕੀ ਆ ਕਹਾਣੀ ਜਾਣਨ ਲਈ ਜ਼ਰੂਰੀ ਆ? ਰੂਪਾ, ਸਰ ਇੱਕ ਵਾਰੀ ਸੋਚੋ, ਬਲਵਿੰਦਰ ਦੀ ਫੈਮਿਲੀ ਵਿੱਚੋਂ ਜੇ ਕੋਈ ਵੀ ਲੱਭ ਗਿਆ ਤਾਂ ਸਟੋਰੀ ਸਾਹਮਣੇ ਆ ਸਕਦੀ ਆ। ਤੁਸੀਂ ਇਜਾਜ਼ਤ ਤਾਂ ਦਿਓ, ਮੇਰੇ ਜਾਣਨ ਵਾਲੇ ਨੇ ਬਥੇਰੇ ਪਿੰਡ ਜਟਾਣਾ 'ਚ, ਪਤਾ ਚੱਲਣਾ ਕੋਈ ਔਖਾ ਨਹੀਂ। ਬੌਸ, ਵੇਖ ਲੈ ਰੂਪਾ, ਸਰਕਾਰਾਂ ਦੇ ਮਾਮਲੇ ਨੇ, ਕਿਤੇ ਸਾਡਾ TV ਚੈਨਲ ਨਾ ਬੰਦ ਕਰਾ ਦੀ। ਰੂਪਾ, ਸਰ ਤੁਸੀਂ ਟੈਨਸ਼ਨ ਨਾ ਲਿਓ, ਮੈਂ ਇੰਝ ਦਾ ਕੋਈ ਕੰਮ ਨਹੀਂ ਕਰਨਾ, ਪਹਿਲੇ ਕਦੇ ਸ਼ਿਕਾਇਤ ਮਿਲੀ ਮੇਰੀ? ਨਾਲੇ ਤਾਂ ਸੋਚੋ, ਜੇ ਸਾਡਾ TV ਚੈਨਲ ਸਟੋਰੀ ਪਹਿਲਾਂ ਸਾਹਮਣੇ ਲਾਏਗਾ ਤਾਂ ਸਾਡੀ ਤਾਂ ਵਾਹ ਵਾਹ ਹੋ ਜਾਣੀ ਆ। ਅਤੇ ਨਾਲ ਐਸੇ ਕੌਨ ਸਾ ਮਨਕਰੰਤ ਕਹਾਣੀ ਬਣਾ ਰਹੇ ਹਾਂ ਜਿਹੜਾ ਸੱਚ ਹੈ, ਜਿਹੜਾ ਬੀਤੇ ਹੈ ਉਹਦੀ ਹੀ ਗੱਲ ਕਰਨੀ ਹੈ? ਅਤੇ ਨਾਲ ਬੌਸ, ਅੱਛਾ ਅੱਛਾ ਬਸ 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 ਬਸ, ਚੱਲ ਠੀਕ ਹੈ, ਕਰ ਰਿਹਾ ਇੰਟਰਵਿਊ। ਰੂਪਾ, ਯੈਸ। ਬੌਸ, ਠਹਿਰ ਜਾ, ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈ। ਅਸੀਂ ਸਿਰਫ ਬਲਵਿੰਦਰ ਦੀ ਸਟੋਰੀ ਸਾਹਮਣੇ ਲੈਣੀ, ਜਿੱਥੇ ਮਾੜੀ ਮੋ ਨਜ਼ਰ ਆਈ ਕਲਟੀ ਮਾਰ ਲੈਣੀ, ਸਮਝੀ? ਰੂਪਾ, ਓਕੇ ਬੌਸ ਐਂਡ ਥੈਂਕ ਯੂ। ਬਲਵਿੰਦਰ ਸਿੰਘ ਜਟਾਣਾ ਨਾਮੀ ਇਹ ਬੰਦਾ ਕੌਣ ਹੈ ਜਿਹਦਾ ਜ਼ਿਕਰ ਇਹਨਾਂ ਦੇ ਗਾਣੇ 'ਚ ਹੋਇਆ? ਹਰ ਕੋਈ ਸਵਾਲ ਉਠਾ ਰਿਹਾ, ਆਖਰ ਕੀ ਆ ਕਹਾਣੀ ਜਾਣਨ ਲਈ ਜ਼ਰੂਰੀ ਆ? ਰੂਪਾ, ਹਾਂ ਲੱਭਿਆ ਕੁਝ? ਜੱਗੂ, ਨਹੀਂ ਵੇਖ ਰਿਹਾ ਵਾਂ, ਕੋਈ ਇਨਫੋਰਮੇਸ਼ਨ ਨਹੀਂ ਲੱਭ ਰਹੀ। ਮੇਰੇ ਖਿਆਲ ਆ ਸਾਨੂੰ ਬਲਵਿੰਦਰ ਦੇ ਪੱਟੀ ਜਾ ਕੇ ਕੁਝ ਲੱਭਣਾ ਪੈਣਾ। ਰੂਪਾ, ਚੱਲ ਕੋਈ ਨਾ, ਜਾ ਤੇ ਰਹੇ ਹਾਂ, ਕੁਝ ਨਾ ਕੁਝ ਤਾਂ ਲੱਭ ਹੀ ਜਾਏਗਾ। ਆ ਤੇ ਸੱਚ ਆ ਕਿ ਬਲਵਿੰਦਰ ਨਾਮੀ ਇਸ ਮੁੰਡੇ 'ਚ ਕੁਝ ਤਾਂ ਹੈਗਾ, ਜਿਹੜਾ ਸਾਰੇ ਇਹ ਪਿੱਛੇ ਲੱਗੇ ਹੋਏ ਕੁਝ ਤਾਂ ਹੈ, ਹਿਸਟਰੀ 'ਚ ਆਪਣਾ ਨਾਮ ਲਿਖਿਆ ਹੈ
ਅਤੇ ਇਹ ਬਾਕੀ ਆਪਾਂ ਮਿਲ ਕੇ ਸਟੋਰੀ ਦਾ ਸਿਰਾ ਲੱਭ ਲਾਂਗੇ। ਰੂਪਾ, ਸਤਿ ਸ਼੍ਰੀ ਅਕਾਲ। ਸੁਰਿੰਦਰ ਕੌਰ, ਸਤਿ ਸ਼੍ਰੀ ਅਕਾਲ। ਰੂਪਾ, ਮਾਂ ਜੀ ਅਸੀਂ ਟਾਈਮਜ਼ ਨਿਊਜ਼ ਤੋਂ ਆਏ ਹਾਂ, ਤੁਸੀਂ ਬਲਵਿੰਦਰ ਜਟਾਣਾ ਦੀ ਭੈਣ ਹੀ ਹੋ ਨਾ? ਕੌਰ, ਆਹੋ ਜੀ ਭੈਣ ਆ, ਤੁਸੀਂ ਕੀ ਲੈਣ ਆਏ ਹੋ? ਰੂਪਾ, ਅਸੀਂ ਤੁਹਾਡਾ ਇੰਟਰਵਿਊ ਕਰਨਾ ਚਾਹੁੰਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਭਰਾ ਬਲਵਿੰਦਰ ਸਿੰਘ ਦਾ ਨਾਂ ਇੱਕ ਸਿੰਗਰ ਦੇ ਗਾਣੇ ਵਿੱਚ ਆਇਆ? ਕੌਰ, ਆਹੋ ਜੀ ਮੈਂ ਵੇਖਿਆ ਹੈ, ਪਿੰਡ ਵਾਲਿਆਂ ਨੇ ਦੱਸਿਆ ਸੀ, ਮੈਂ ਅਖ਼ਬਾਰ ਵਿੱਚ ਵੇਖਿਆ ਮੇਰੇ ਭਰਾ ਦੀ ਫੋਟੋ ਲੱਗੀ ਹੋਈ, ਪਰ ਤੁਸੀਂ ਕੀ ਕਰਨਾ ਇੰਟਰਵਿਊ ਲੈ ਕੇ? ਰੂਪਾ, ਮਾਂ ਜੀ ਲੋਕ ਨਹੀਂ ਜਾਣਦੇ ਜ਼ਿਆਦਾ ਬਲਵਿੰਦਰ ਸਿੰਘ ਜਟਾਣਾ ਨੂੰ ਅਤੇ ਉਹਦੇ ਪਰਿਵਾਰ ਦੇ ਬਾਰੇ 'ਚ, ਕੀ ਹੋਇਆ ਕਿਉਂ ਹੋਇਆ, ਕੀ ਤੁਸੀਂ ਦੱਸ ਸਕਦੇ ਹੋ? ਕੌਰ, ਲੈ ਪੂਰਾ ਪਿੰਡ ਜਾਣਦਾ, ਪੂਰਾ ਰੋਪੜ ਜਾਣਦਾ ਅਤੇ ਚੰਡੀਗੜ੍ਹ ਤੱਕ ਪਤਾ ਹੈ। ਰੂਪਾ, ਮਾਂ ਜੀ ਦੁਨੀਆ ਬਹੁਤ ਵੱਡੀ ਨੇ, ਲੋਕ ਜਾਣਨਾ ਚਾਹੁੰਦੇ ਨੇ ਕਿ ਅਖੀਰ ਤੁਹਾਡੇ ਭਰਾ ਨਾਲ ਕੀ ਹੋਇਆ ਸੀ ਅਤੇ ਕਿਸ ਤਰ੍ਹਾਂ ਉਹਨਾਂ ਨੇ ਸਰਕਾਰ ਦਾ ਕੰਮ ਰੋਕਣ ਲਈ ਆਪਣਾ ਅਤੇ ਆਪਣੇ ਪਰਿਵਾਰ ਦਾ ਬਲੀਦਾਨ ਦੇ ਦਿੱਤਾ ਸੀ। ਕੌਰ, ਆਹੋ ਜੀ ਲੋਕ ਵਕਤ ਦੇ ਨਾਲ ਭੁੱਲ ਹੀ ਜਾਂਦੇ ਨੇ ਹੁਣ। ਰੂਪਾ, ਆਹੀ ਤਾਂ ਮੈਂ ਕਹਿ ਰਿਹਾ, ਲੋਕਾਂ ਨੂੰ ਯਾਦ ਕਰਾਓ, ਫਿਰ ਤੁਸੀਂ ਤਿਆਰ ਹੋ ਇੰਟਰਵਿਊ ਦੇਣ ਲਈ। ਕੌਰ, ਕੀ ਪੁੱਛਣਾ ਹੈ ਪੁੱਛੋ, ਇੱਕ ਮਿੰਟ ਠਹਿਰ ਜਾਓ, ਤੁਸੀਂ ਲੱਸੀ ਪੀਓਗੇ? ਮੰਗਾਨੀ ਆ। ਰੂਪਾ, ਥੈਂਕ ਯੂ ਜੀ। ਜੱਗੂ, ਸੈਟਿੰਗ ਕਰ ਲਓ ਕੈਮਰੇ ਕੀ। ਕੌਰ, ਵੇ ਬਿੰਦੀਆਂ ਜਾਂ ਮਹਿਮਾਨਾਂ ਲਈ ਲੱਸੀ ਦਾ ਗਲਾਸ ਲਿਆ। ਰੂਪਾ, ਜੀ ਮਾਂ ਜੀ ਫਿਰ ਅਸੀਂ ਸ਼ੁਰੂ ਕਰੀਏ। ਕੌਰ, ਹਾਂਜੀ। ਰੂਪਾ, ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਟਾਈਮ ਨਿਊਜ਼ ਅਤੇ ਮੈਂ ਤੁਹਾਡੀ ਰੂਪਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਗਾਣੇ SYL ਨੇ ਬਾੜੀ ਚਰਚਾ ਕੀਤੀ ਹੈ ਅਤੇ ਉਸ ਗਾਣੇ ਵਿੱਚ ਬਲਵਿੰਦਰ ਨਾਮ ਦੇ ਬੰਦੇ ਦਾ ਬਾਰੇ ਇੱਚ ਦੋ ਸਵਾਲ ਕਰ ਰਹੇ ਹਨ ਅਤੇ ਸਾਡੀ ਪੂਰੀ ਜ਼ਿੰਮੇਦਾਰੀ ਹੈ ਕਿ ਲੋਕਾਂ ਨੂੰ ਬਲਵਿੰਦਰ ਸਿੰਘ ਦੀ ਕਹਾਣੀ ਦਾ ਪਤਾ ਚੱਲ ਸਕੇ। ਇਸ ਲਈ ਅਸੀਂ ਮੌਜੂਦ ਹਾਂ ਹੁਣ ਪਿੰਡ ਜਟਾਣਾ 'ਚ ਅਤੇ ਸਾਡੇ ਨਾਲ ਨੇ ਬਲਵਿੰਦਰ ਸਿੰਘ ਜਟਾਣਾ ਦੀ ਭੈਣ ਸੁਰਿੰਦਰ ਕੌਰ। ਇੱਕ ਵਾਰੀ ਫਿਰ ਸਤਿ ਸ਼੍ਰੀ ਅਕਾਲ ਮਾਂ ਜੀ। ਕੌਰ, ਸਤਿ ਸ਼੍ਰੀ ਅਕਾਲ। ਮਾਂ ਜੀ ਅਸੀਂ ਜਾਣਨਾ ਚਾਹੁੰਦੇ ਹਾਂ ਬਲਵਿੰਦਰ ਸਿੰਘ ਜਟਾਣਾ ਦੇ ਬਾਰੇ 'ਚ, ਤੁਸੀਂ ਸ਼ੁਰੂ ਤੋਂ ਦੱਸੋਗੇ ਤਾਂ ਸੁਣਨ ਅਤੇ ਦੇਖਣ ਵਾਲਿਆਂ ਨੂੰ ਬਲਵਿੰਦਰ ਭਾਅ ਜੀ ਦੀ ਕਹਾਣੀ ਪਤਾ ਲੱਗ ਸਕੇ। ਕੌਰ, ਕੀ ਦੱਸਾਂ, ਮਨ 'ਤੇ ਇੰਨੀ ਪਹਾੜੀ ਲਿਖੀ ਵੇ, ਨਹੀਂ ਤੇ ਬਲਵਿੰਦਰ ਮੇਰਾ ਨਿੱਕਾ ਭਰਾ ਸੀ ਅਤੇ ਇੰਗਲਿਸ਼ 'ਚ MA ਕਰ ਰਿਹਾ ਸੀ, ਜਦ ਉਹਦੀ ਮੌਤ ਦੀ ਖਬਰ ਮਿਲੀ ਤਾਂ ਸਾਡੇ ਤਾਂ ਇੰਝ ਜਿਵੇਂ ਕੋਈ ਬੰਬ ਫੁੱਟਿਆ ਹੋਵੇ। ਜਵਾਨ ਮੌਤ ਆ, ਹੱਟਾ ਕੱਟਾ ਮੇਰਾ ਨਿੱਕਾ ਭਰਾ। ਰੂਪਾ, ਇਹ ਦੱਸੋ ਜਦ ਤੁਹਾਨੂੰ ਪਤਾ ਲੱਗਿਆ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ 'ਚ ਤੁਹਾਡੇ ਭਰਾ ਦਾ ਨਾਮ ਲਿਆ ਤਾਂ ਕਿੰਝ ਦਾ ਫੀਲ ਹੋਇਆ? ਕੌਰ, ਮੈਨੂੰ ਬੜਾ ਫਕਰ ਹੋਇਆ ਕਿ ਮੇਰਾ ਭਰਾ ਹਲੇ ਵੀ ਲੋਕਾਂ ਨੂੰ ਯਾਦ ਹੈ, ਪਰ ਨਾਲ ਦੁੱਖ ਵੀ। ਸਾਰੀਆਂ ਯਾਦਾਂ ਮੁੜ ਆਈਆਂ, ਕਿਵੇਂ ਸਾਰਾ ਪਰਿਵਾਰ ਮੰਜੀਆਂ 'ਤੇ ਮੋਇਆ ਪਿਆ ਸੀ। ਆ ਇੱਥੇ ਇਸੇ ਘਰ 'ਚ, ਇੱਥੇ ਸਹਿਣ 'ਚ ਕਿਵੇਂ ਵਾਰੀ ਵਾਰੀ ਮੰਜੇ ਨਿਕਲਦੇ ਪਏ ਸੀ। ਰੂਪਾ, ਸੱਚ ਕਹਿੰਦੇ ਨੇ ਦੁੱਖ ਤਾਂ ਕਿਤੇ ਮੁੱਕਦੇ ਹੀ ਨਹੀਂ। ਮਾਂ ਜੀ ਮਾਮਲਾ ਸ਼ੁਰੂ ਕਿੱਥੇ ਹੋਇਆ ਸੀ? ਕੌਰ, ਆ 1990 ਦੀ ਗੱਲ ਆ। ਜਗਤਾਰ, ਸੁਮੈਤ ਭਾਈ ਆ ਰੂਮ ਆ। ਸੁਮੈਤ, ਸਿਰਫ ਸਿਕਰੀ ਨੂੰ, ਹੋਰ ਕਿਸੇ ਨੂੰ ਨਹੀਂ ਸਮਝੀ? ਸਿਕਰੀ, ਕੌਣ ਹੋ ਤੁਸੀਂ? ਹੈ ਮੈਂ ਪੁੱਛਿਆ ਕੌਣ ਹੋ ਤੁਸੀਂ? ਸੁਮੈਤ, ਤੂੰ ਸਿਕਰੀ ਆ? ਸਿਕਰੀ, ਆਹੋ ਮੈਂ ਹੀ ਹਾਂ। ਬਾਪੂ।
ਵੇ ਬਲਵਿੰਦਰ, ਆ ਤੇਰੀ ਐਮਏ ਕਦੋਂ ਮੁੱਕਣੀ ਆ? ਕਦ ਤੂੰ ਵਾਪਸ ਆਣਾ ਤੇ ਆਪਣੀ ਜ਼ਮੀਨਾਂ ਨੂੰ ਵੇਖਣਾ? ਮੈਂ ਤਾਂ ਸੱਚੀ ਥੱਕ ਗਿਆ ਵਾਂ, ਹੁਣ ਤਾਂ ਲੰਮਾ ਪੈ ਕੇ ਅਖਬਾਰਾਂ ਪੜ੍ਹਿਆ ਕਰਾਂਗਾ। ਬਲਵਿੰਦਰ, ਐਮਏ ਤਾਂ ਮੁੱਕ ਕੇ ਜਾਣੀ ਆ, ਮੈਂ ਵਾਪਸ ਨਹੀਂ ਆਉਣਾ ਇੱਥੇ ਖੇਤੀਬਾੜੀ ਕਰਨ ਲਈ। ਐਵੇਂ ਤਾਂ ਮੈਂ ਇਹ ਡਿਗਰੀ ਨਹੀਂ ਨਾ ਲੈ ਰਿਹਾ, ਮਨ ਕੁਝ ਕਰਨ ਮੈਂ ਸੋਚਿਆ ਹੋਇਆ। ਮੇਰੀ ਫਿਕਰ ਨਾ ਕਰਿਆ ਕਰੋ ਤੇ ਆਪਣਾ ਖਿਆਲ ਰੱਖਿਆ ਕਰੋ। ਤੇ ਹਾਂ, ਜੇ ਨਾ ਆਪਣੇ ਮੁੰਡੇ ਕਰ ਰਹੇ ਨੇ ਤਾਂ ਤੁਸੀਂ ਨਾ ਜਾਇਆ ਕਰੋ ਖੇਤਾਂ 'ਚ। ਬਾਪੂ, ਪਤਾ ਨਹੀਂ ਤੁਸੀਂ ਕਿਸ ਕੰਮ ਲੱਗ ਗਏ ਨੇ ਸ਼ਹਿਰ ਜਾ ਕੇ, ਮੈਂ ਅੱਗੇ ਹੀ ਮਨਾ ਕੀਤਾ ਸੀ ਬੇਟਾ ਜੀ, ਆ ਸਾਡੇ ਵਾਰੇ ਦੇ ਨਹੀਂ ਆ, ਨਾ ਪੰਗੇ ਲਓ। ਚੰਨੀ, ਬਾਪੂ ਜੀ ਫਿਕਰ ਨਾ ਕਰੋ, ਸਾਡੀ ਰਾਹ ਉੱਟ ਮੱਖੀ ਆ ਪਰ ਗਲਤ ਨਹੀਂ ਆ, ਤੇ ਨਾਲ ਖੇਤੀਬਾੜੀ ਤਾਂ ਕਰਾਂਗੇ ਨਾ ਜੇ ਪੰਜਾਬ ਦਾ ਪਾਣੀ ਰਹਿਣ ਦਿੱਤਾ। ਸਰਕਾਰ ਤੇ ਕਿੰਜ ਵੀ ਨਹੀਂ ਮੰਨ ਰਹੀ, ਬੜੀਆਂ ਅਪੀਲਾਂ ਕੀਤੀਆਂ ਨੇ, ਹਲੇ ਵੀ ਅਪੀਲ ਹੀ ਪਾ ਕੇ ਆ ਰਿਹਾ ਮੈਂ, ਪਰ ਮੈਨੂੰ ਨਹੀਂ ਲੱਗਦਾ ਕੰਮ ਸਿੱਧੇ ਤਰੀਕੇ ਤੋਂ ਹੋਊਗਾ। ਬਾਪੂ, ਨਾ ਤੁਸੀਂ ਇਕੱਲੇ ਕੀ ਕਰ ਲਓਗੇ, ਸਰਕਾਰ ਦੇ ਅੱਗੇ ਇਕੱਲੇ ਤਾਂ ਨਹੀਂ ਖਲੋ ਸਕਦੇ। ਹਰਿਆਣਾ ਜਦੋਂ ਵੱਖ ਹੋਇਆ ਪੰਜਾਬ ਤੋਂ ਤਾਂ ਸਿੱਖਾਂ ਦੀ ਤਾਂ ਸੁਣਵਾਈ ਹੀ ਘੱਟ ਹੋ ਗਈ ਹੈ, ਸਾਨੂੰ ਪੁੱਛਦਾ ਹੀ ਨਹੀਂ ਕੋਈ, ਆਏ ਦਿਨ ਨਵੀਂ ਨਵੀਂ ਖਬਰਾਂ ਹੀ ਮਿਲਦੀਆਂ ਨੇ। ਸਤਲੁਜ ਯਮੁਨਾ ਲਿੰਕ ਦਾ ਕੀ ਬਣਿਆ ਹੈ? ਅੱਜ ਇੰਨੇ ਮਾਰੇ ਗਏ ਨੇ, ਅੱਜ ਆ ਸਕੋਰ। ਬਲਵਿੰਦਰ, ਬਾਪੂ ਅਖਬਾਰ ਵੀ ਤਾਂ ਉਸੇ ਸਰਕਾਰ ਦੇ ਨੇ, ਆਪਣੀ ਮਰਜ਼ੀ ਨਾਲ ਖਬਰਾਂ ਛਾਪਦੇ ਨੇ। ਪਰ ਆਹ ਪੱਕੀ ਖਬਰ ਆ ਕਿ SYL ਬਣ ਰਹੀ ਹੈ, ਕੰਟਰੈਕਟਰ ਨੇ ਜ਼ਮੀਨ ਪੱਟਣਾ ਸ਼ੁਰੂ ਕਰ ਦਿੱਤੀ ਆ, ਤੇ ਹੁਣ ਪੰਜਾਬ ਨੂੰ ਸੁੱਖਣ ਲਈ ਬਚਾਉਣਾ ਤੇ ਆਹ ਸਾਡਾ ਹੀ ਕੰਮ ਹੈ ਨਾ। ਬਾਪੂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਆ, ਸਰਕਾਰ ਪੂਰੀ ਇੰਡੀਆ ਦਾ ਬੋਝ ਪੰਜਾਬ ਤੇ ਪਾਉਂਦੀ, ਖੇਤੀਬਾੜੀ ਅਸੀਂ ਕਰਦੇ ਤੇ ਸਾਡੇ ਹੀ ਪਾਣੀ ਵੱਟੋ ਵੱਟ ਦੂਜੇ ਸੂਬਿਆਂ ਨੂੰ ਦੇਈ ਜਾਂਦੇ ਨੇ। ਚੰਨੀ, ਬਾਪੂ ਜੀ ਆਹੀ ਤਾਂ ਮਸਲਾ ਹੈ, ਦੂਜੇ ਸੂਬਿਆਂ ਵਿੱਚੋਂ ਜਿਹੜਾ ਮਾਲ ਨਿਕਲਦਾ ਜ਼ਮੀਨ ਵਿੱਚੋਂ ਉਹ ਤਾਂ ਕਿਸੇ ਨੂੰ ਨਹੀਂ ਦਿੰਦੇ, ਤੇ ਪੰਜਾਬ ਵਿੱਚ ਜੇ ਪਾਣੀ ਹੈ ਉਹ ਲਈ ਜਾਂਦੇ ਨੇ। ਮੀਟਿੰਗ ਹੋਈ ਆ ਕੱਲ੍ਹ ਚੰਡੀਗੜ੍ਹ 'ਚ ਹਰਿਆਣਾ ਤੇ ਪੰਜਾਬ ਦੀ ਮਿਨਿਸਟਰੀਆਂ ਦੀ, ਫਿਰ ਲਿੰਕ ਦਾ ਕੰਮ ਸ਼ੁਰੂ ਹੋਣ ਲੱਗਿਆ। ਬਲਵਿੰਦਰ, ਨਹੀਂ ਹੋਣ ਲੱਗਾ ਸ਼ੁਰੂ ਕੰਮ, ਆਹ ਲਿੰਕ ਨਹੀਂ ਬਣੂਗੀ ਕਦੇ ਵੀ। ਚਾਰੋਂ ਯਾਰ ਕਾਲਜ ਦੇ ਹਾਲ ਵਿੱਚ ਜਾਂਦੇ। ਬਲਵਿੰਦਰ, ਜਗਤਾਰ ਯਾਰਾ ਉਹ ਸਿੱਖ ਕਮਿਊਨਿਟੀ ਦੇ ਸਾਰਿਆਂ ਨੂੰ ਬੁਲਾਇਆ ਸੀ ਨਾ, ਇੱਥੇ ਤਾਂ ਕੋਈ ਵੀ ਨਹੀਂ ਆ। ਸਾਡੇ ਉਹ ਸਾਰੇ ਸ਼ੇਰ ਕਿੱਥੇ ਨੇ, ਆਪਣੇ ਉਹ ਸਮੀਤ ਸੈਣੀ ਅਤੇ ਅਜੀਤ ਪੋਲਾ? ਯਾਰ ਕੀ ਕਮਾਲ ਦਾ ਲੜਦੇ ਨੇ, ਠੁਸਮ ਠੁਸਮ ਠਾਹ ਕਰਕੇ ਰੱਖ ਦਿੰਦੇ ਨੇ। ਜਗਤਾਰ, ਮੈਂ ਭੇਜਿਆ ਮੁੰਡਾ ਆ ਰਹੇ ਨੇ, ਬਹਿ ਜਾਓ। ਬਲਵਿੰਦਰ, ਉਹ ਆ ਕਿਤੇ ਪਿੱਛੇ ਤਾਂ ਨਹੀਂ ਹਟ ਗਏ ਨੇ? ਜਗਤਾਰ, ਨਾ ਭਾਜੀ ਉਹ ਵੇਖੋ ਆ ਗਏ ਨੇ। ਬਲਵਿੰਦਰ, ਵੇਖ ਲਓ ਮੇਰੇ ਭਰਾਵੋ, ਜੇ ਕਿਤੇ ਵੀ ਤੁਹਾਨੂੰ ਮੈਂ ਗਲਤ ਲੱਗਿਆ ਜਾਂ ਕੋਈ ਵੀ, ਤੇ ਤੁਸੀਂ ਸਿੱਧਾ ਸਾਨੂੰ ਕਹਿਣਾ, ਤੇ ਜਿਹੜਾ ਕੋਈ ਪਿੱਛੇ ਹਟਣਾ ਚਾਹੁੰਦਾ ਹਟ ਸਕਦੇ ਹੋ, ਕੋਈ ਜ਼ੋਰ ਜ਼ਬਰਦਸਤੀ ਨਹੀਂ ਆ। ਸੁਮੈਤ, ਭਾਜੀ ਕਿੱਦਾਂ ਦੀ ਗੱਲ ਕੀਤੀ ਆ, ਸਾਡੀ ਜਾਨ ਹਾਜ਼ਰ ਆ ਇਸ ਕਮਿਊਨਿਟੀ ਵਾਸਤੇ, ਤੇ ਨਾਲੇ ਸਾਨੂੰ ਮਾਣ ਹੈ ਆਪਣੇ ਸਿੱਖ ਹੋਣ ਤੇ। ਸਿੱਖ ਪੱਗ ਬੰਨਦਾ ਤੇ ਇੱਜ਼ਤ ਸਿਰ ਤੇ ਰੱਖਦਾ, ਸਾਨੂੰ ਪਿੱਛੇ ਹਟਣ ਦਾ ਕੋਈ ਵੀ ਕਹੇ ਤਾਂ ਸਾਨੂੰ ਪਰਵਾਹ ਨਹੀਂ, ਸਾਨੂੰ ਪਤਾ ਅਸੀਂ ਕੀ ਕਰ ਰਹੇ ਨੇ। ਅਜੀਤ ਪੋਲਾ, ਸ਼ਬਾਸ਼ ਏ ਸ਼ੇਰਾ ਲੱਗਾ ਭਰਾਵਾ, ਲੇਕਿਨ ਆਹ ਵੀ ਯਾਦ ਰੱਖਣਾ ਕਿ ਕਿਸੇ ਵੀ ਵੇਲੇ ਪੁਲਿਸ ਸਾਨੂੰ ਪੁੱਛਣ ਆ ਸਕਦੀ ਆ, ਤੇ ਆਪਣੀ ਸਿਕਿਉਰਿਟੀ ਵੀ ਫੁੱਲ ਰੱਖਣੀ ਆ। ਬਲਵਿੰਦਰ, ਆਹੋ ਸਹੀ ਕਹਿ ਰਿਹਾ, ਤੇ ਨਾਲੇ ਮੈਂ ਕਹਿ ਰਿਹਾ ਸੀ। ਬਲਵਿੰਦਰ, ਅੱਜ ਤੁਸੀਂ ਦੋਵਾਂ ਦੇ ਜਾਣ ਤੋਂ ਬਾਅਦ ਪੁਲਿਸ ਬਾਹਰ ਖਲੋਤੀ ਸੀ, ਤੁਸੀਂ ਦੋਵੇਂ ਇੰਜ ਕਰੋ ਪਿੰਡ ਚਲੇ ਜਾਓ, ਤੇ ਨਾਲ ਸੁਮੈਤ ਨੂੰ ਵੀ ਲੈ ਜਾਓ, ਇੱਥੇ ਤੁਹਾਡੇ ਪਿੰਡ ਦੇ ਬਾਰੇ 'ਚ ਕੋਈ ਨਹੀਂ ਜਾਣਦਾ। ਜਗਤਾਰ ਅਤੇ ਅਜੀਤ, ਨਹੀਂ ਭਾਜੀ। ਜਗਤਾਰ,
ਅਸੀਂ ਤੁਹਾਨੂੰ ਇਕੱਲਿਆਂ ਨਹੀਂ ਛੱਡਣਾ। ਲਵਿੰਦਰ, ਮੈਂ ਇਕੱਲਾ ਨਹੀਂ ਹਾਂ, ਮੇਰੇ ਨਾਲ ਪਰਮਾਤਮਾ ਹੈ ਅਤੇ ਨਾਲ ਚੰਨੀ ਵੀ ਤਾਂ ਹੈਗਾ। ਸਾਡੀ ਨਹੀਂ, ਤੁਸੀਂ ਆਪਣੀ ਪਰਵਾਹ ਕਰੋ, ਕੁਝ ਮਹੀਨੇ ਲਈ ਛੁੱਪਣਾ ਹੀ ਬਿਹਤਰ ਆ। ਹਰਮੀਤ, ਛਾਪਾ ਪੈ ਗਿਆ ਨਾਸੋਦ ਤੋਂ ਵੱਲ। ਪੁਲਿਸ ਭੱਜ ਗਏ ਨੇ। ਸੁਮੇਧ ਸੈਣੀ, ਪਿੱਛਾ ਕਰੋ, ਭੱਜੋ, ਮੈਨੂੰ ਹਰ ਹਾਲ 'ਚ ਬਲਵਿੰਦਰ ਚਾਹੀਦਾ। ਸੁਮੇਧ, ਪੋਲਾ ਤੇਰੀ ਲੂਰ ਭਰ ਗਈ ਆ, ਬੰਦਿਆਂ ਨੂੰ ਖਟਕਾਉਣਾ ਹੈ। ਮੈਨੂੰ ਕਾਲ ਆਈ ਆ ਅਤੇ ਮੈਨੂੰ ਸ਼ੱਕ ਆ ਕਿ ਆ ਤਾਂ ਸੁਖਦੇਵ ਆ ਜਾਂ ਬਲਵਿੰਦਰ, ਜਿਹੜਾ ਮੈਨੂੰ ਧਮਕੀ ਦੇ ਰਿਹਾ ਕਿ 7 ਦਿਨ ਆ ਮੇਰੇ ਕੋਲ, ਉਸ ਤੋਂ ਬਾਅਦ ਮੈਨੂੰ ਮਾਰ ਦੇਗਾ। ਬਲਵਿੰਦਰ ਅਤੇ ਸੁਖਦੇਵ ਦੋਨੋਂ ਮੈਨੂੰ ਜ਼ਿੰਦਾ ਨਹੀਂ ਵਿਖਣੇ ਚਾਹੀਦੇ। ਸੁਮੇਧ, ਬਲਵਿੰਦਰ ਭਾਜੀ ਬੜੇ ਸ਼ੇਰ ਬੰਦੇ ਨੇ, ਉਹਨਾਂ ਨੂੰ ਪਰਵਾਹ ਨਹੀਂ ਕਿ ਉਹਨਾਂ ਨਾਲ ਕੀ ਹੋਏਗਾ, ਪਰ ਉਹਨਾਂ ਨੂੰ ਆਪਣੇ ਪੰਜਾਬ ਦੀ ਪਰਵਾਹ ਹੈਗੀ ਆ ਕਿ ਕਿਤੇ ਇਹ ਨਾ ਸੁੱਕ ਜਾਵੇ। ਅਜੀਤ, ਆਹੋ ਵੈਸੇ ਸਾਨੂੰ ਵੀ ਕੁਛ ਕਰਨਾ ਚਾਹੀਦਾ। ਅਸੀਂ ਇੰਜ ਕਰਦੇ ਹਾਂ ਕਿ ਨਹਿਰ ਦਾ ਕੰਮ ਜਿੱਥੇ ਹੋ ਰਿਹਾ ਨਾ ਉੱਥੇ ਤੋੜ ਫੋੜ ਦਿੰਦੇ ਹਾਂ, ਅਤੇ ਨਾਲੇ ਸੁਖਦੇਵ ਭਾਜੀ ਵੀ ਕਹਿ ਰਹੇ ਸੀ ਕਿ ਸਾਨੂੰ ਕੁਛ ਕਰਨਾ ਚਾਹੀਦਾ, ਆਪਣਾ ਹੱਥ ਇਸ ਕੰਮ ਵਿੱਚ ਪਾ ਕੇ ਨਾਮ ਬਣਾਉਣਾ ਚਾਹੀਦਾ। ਪੋਲਾ, ਨਾਮ ਤਾਂ ਜ਼ਰੂਰ ਬਣੂਗਾ, ਔਰ ਸੁਖੀ ਕਮਾਨ 'ਚ ਨਹੀਂ ਨਰਖੀ ਕਮਾਨ 'ਚ। ਅਜੀਤ, ਪੋਲਾ? ਪੋਲਾ, ਆਹੋ ਪੋਲਾ ਨਿਹੰਗ। ਕਿਉਂ, ਕੀ ਹੋਇਆ, ਰੰਗ ਉੱਡ ਗਏ, ਕੀ ਪਲਾਨ ਬਣਾ ਰਹੇ ਸੀ ਹੁਣ? ਅਜੀਤ, ਕੁਝ ਨਹੀਂ, ਅਸੀਂ ਕਿਉਂ ਦੱਸੀਏ? ਪੋਲਾ, ਦੱਸਣਾ ਤੇ ਪੈਣਾ ਹੀ ਆ, ਤੇ ਬਲਵਿੰਦਰ ਦਾ ਵੀ ਕਿੱਥੇ ਛੁਪਿਆ ਹੋਇਆ? ਸੁਮੇਧ, ਕੁਛ ਨਹੀਂ ਵਿਗਾੜ ਸਕਦੇ ਤੁਸੀਂ ਉਹਨਾਂ ਦਾ, ਤੇ ਨਾਲੇ ਅਸੀਂ ਮਰ ਵੀ ਗਏ, ਫਿਰ ਕੋਈ ਹੋਰ ਖਲੋਤਾ ਹੋਏਗਾ ਇਸ ਨਾ ਇਨਸਾਫੀ ਦੇ ਅੱਗੇ, ਕਿਸ ਕਿਸ ਨੂੰ ਮਾਰਿਓਗੇ? ਪੋਲਾ, ਮੇਰੇ ਅੱਗੇ ਜ਼ੁਬਾਨ ਚਲਾ ਰਹੇ ਹੋ? ਸੁਮੇਧ, ਪੋਲਾ ਛੇਤੀ ਕੋਠੀ ਆ। ਪੋਲਾ ਆਇਆ। ਪੋਲਾ, ਆ ਕੀ? ਸੁਮੇਧ, ਆ ਵੇਖ ਕੇ ਬੰਬ ਲਾਇਆ ਸੀ ਗੱਡੀ ਥੱਲੇ ਮੇਰੀ, ਮੇਰਾ ਆ ਹਾਲ ਕੀਤਾ, ਮੈਂ ਕੰਮ ਤੇ ਗਿਆ ਸੀ, ਮਰੇ ਹੋਏ ਇਗਜ਼ਾਦੇ ਨੇ ਦੋਨੋਂ ਤੈਨੂੰ ਹਲੇ ਤੱਕ ਨਹੀਂ ਲੱਭੇ, ਉਹ ਜੀ ਅੱਜ ਕੁਝ ਹੋ ਜਾਂਦਾ? ਤੇ ਹੋ ਨਾ ਹੋ, SYL ਦੇ ਇੰਜੀਨੀਅਰ ਵੀ ਬਲਵਿੰਦਰ ਤੇ ਉਹਦੇ ਬੰਦਿਆਂ ਨੇ ਹੀ ਮਾਰੇ ਨੇ, ਆ ਬੰਦੇ ਹੁਣ ਠੋਕਣੇ ਨੇ, ਸਮਝੇ? ਪੋਲਾ, ਫਿਕਰ ਹੀ ਨਾ ਕਰੋ, 24 ਘੰਟਿਆਂ ਦੇ ਅੰਦਰ ਅੰਦਰ ਬਦਲਾ ਲਿਆ ਜਾਏਗਾ, ਤੁਸੀਂ ਟੈਨਸ਼ਨ ਨਾ ਲਿਓ। ਪੋਲਾ, ਓਏ ਬਾਹਰ ਨਿਕਲੋ ਬੰਦੋ, ਸਾਹਮਣੇ ਆਓ। ਹਰਮੀਤ ਬਾਪੂ। ਕੌਣ ਹੈ, ਕੀ ਕੰਮ ਹੈ? ਪੋਲਾ, ਹਰਮੀਤ ਦੇ ਬਾਪੂ ਨੂੰ ਧੱਕਾ ਦੇ ਕੇ ਮੰਜੇ ਦੇ ਉੱਤੇ ਬਿਠਾ ਦਿੰਦਾ, ਬਾਕੀ ਪੋਲਾ ਦੇ ਬੰਦੇ ਤੇ ਪੋਲਾ ਦੀ ਮਾਤਾ ਤੇ ਅਤੇ ਉਸਦੀ ਭੈਣ ਨੂੰ ਰੱਸੀਆਂ ਨਾਲ ਬੰਦ ਕਰ ਥੱਪੜ ਤੇ ਘਸੁੰਨ ਮਾਰਦੇ ਨੇ। ਚੰਨੀ, ਭਾਜੀ ਗਜ਼ਬ ਹੋ ਗਿਆ। ਬਲਵਿੰਦਰ, ਆਹੋ ਵੇਖ ਰਿਹਾ, ਜ਼ਾਲਮਾਂ ਨੇ ਸਾਡੇ ਬੰਦੇ ਮਾਰ ਦਿੱਤੇ, ਆ ਸੁਮੇਧ ਤੇ ਅਜੀਤ ਨਹੀਂ ਰਹੇ, ਸ਼ਹੀਦ ਹੋ ਗਏ ਨੇ। ਚੰਨੀ, ਆ ਕੀ ਕਹਿ ਰਹੇ ਹੋ, ਮੇਰੇ ਪਾਸ ਵੀ ਇੱਕ ਬੁਰੀ ਖਬਰ ਆ। ਬਲਵਿੰਦਰ, ਇਸ ਤੇ ਜ਼ਿਆਦਾ ਕੀ ਬੁਰਾ ਹੋਣਾ, ਆਪਣੇ ਹੱਕ ਦਾ ਸਵਾਲ ਵੀ ਨਹੀਂ ਕਰ ਸਕਦੇ, ਹੁਣ ਆਪਣੇ ਧਰਮ ਦੀ ਰੱਖਿਆ ਕਰਨ ਪਾਪ ਹੋ ਗਿਆ। ਚੰਨੀ, ਭਾਜੀ ਮੇਰੀ ਗੱਲ ਸੁਣੋ, ਸਾਨੂੰ ਜਾਣਾ ਪੈਣਾ। ਬਲਵਿੰਦਰ, ਕਿੱਥੇ? ਚੰਨੀ, ਘਰ। ਬਲਵਿੰਦਰ, ਨਹੀਂ ਜਾ ਸਕਦੇ। ਚੰਨੀ, ਭਾਜੀ। ਬਲਵਿੰਦਰ, ਬੋਲ। ਚੰਨੀ, ਭਾਜੀ। ਦਾਦੀ। ਬਲਵਿੰਦਰ, ਕੀ ਹੋਇਆ ਦਾਦੀ ਜੀ ਨੂੰ? ਚੰਨੀ, ਭਾਜੀ ਭੈਣ। ਬਲਵਿੰਦਰ, ਇੱਕੋ ਵਾਰੀ ਬੋਲ ਦੇ। ਚੰਨੀ,
ਸਾੜ ਦਿੱਤਾ ਜ਼ਾਲਮਾਂ ਨੇ ਤੁਹਾਡੇ ਤੇ ਪਰਿਵਾਰ ਨੂੰ। ਬਲਵਿੰਦਰ ਉੱਠ ਚੱਲ। ਬਲਵਿੰਦਰ ਸਿੰਘ ਜਟਾਣਾ ਦੇ ਸਿਰ ਦੀ 10 ਲੱਖ ਦੀ ਕੀਮਤ ਲੱਗੀ। ਮਫਰੋ ਬਲਵਿੰਦਰ ਸਿੰਘ ਜਟਾਣਾ ਪੁਲਿਸ ਦੀ ਤਲਾਸ਼ 'ਚ। ਜੱਜ ਸਾਰੇ ਸਬੂਤ ਤੇ ਫਸਾਦ ਦੇ ਬਾਅਦ ਅਦਾਲਤ ਫੈਸਲਾ ਦੇ ਰਹੀ ਹੈ ਕਿ SYL ਦੇ ਕਾਰਨ ਕਈ ਸਾਲਾਂ ਤੇ ਬਹੁਤ ਮੌਤਾਂ ਹੋ ਰਹੀਆਂ ਨੇ ਤੇ ਹੁਣ ਆਹ ਮੁੱਦਾ ਧਰਮ ਤੇ ਵੀ ਆ ਗਿਆ ਹੈ। ਇਸ ਵਾਸਤੇ ਆਹ ਨਹਿਰ ਬਣਾਉਣਾ ਦੋਨਾਂ ਸੂਬਿਆਂ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। ਲਿਹਾਜ਼ਾ ਆਹ ਲਿੰਕ ਨਹਿਰ ਬਣਾਉਣ ਦਾ ਪਲਾਨ ਹਰਿਆਣਾ ਤੇ ਪੰਜਾਬ ਦੋਨਾਂ ਤਰਫੋਂ ਕੈਂਸਲ ਹੁੰਦਾ ਤੇ ਪੋਲਾ ਨਿਹੰਗ ਨੂੰ ਅਤਿਆਚਾਰ ਤੇ ਜ਼ੁਲਮ ਕਰਨ ਲਈ 19 ਸਾਲ ਨੂੰ ਸਦਾ ਸੁਣਾਉਣ। ਅੱਜ ਦੀ ਤਾਜ਼ਾ ਖਬਰ ਬਲਵਿੰਦਰ ਭਾਜੀ ਦੇ ਬਲਿਦਾਨ ਦੇ ਕਾਰਨ ਲਿੰਕ ਬਣਨ ਦਾ ਪਲਾਨ ਬੰਦ ਕਰ ਦਿੱਤਾ ਗਿਆ। ਅੱਜ ਦੀ ਤਾਜ਼ਾ ਖਬਰ ਛੋਟੇ ਬੰਦੇ ਦੀ ਵੱਡੀ ਕੁਰਬਾਨੀਆਂ, ਇੰਝ ਨਹੀਂ ਲੱਭਦੀ ਘਰ ਬੈਠੇ ਅਸੀਂ, ਨਿਕਲ ਕੇ ਬਾਹਰ ਖੂਨ ਖੂਨ ਰਸਵਾਉਣਾ ਪੈਂਦਾ, ਆਪਣੇ ਹੱਕ ਨੂੰ ਆਪਣੇ ਮੂੰਹ ਨਾਲ ਗਿਣਵਾਉਣਾ ਪੈਂਦਾ। ਅਜੇ ਹੋਰ ਨੇ ਰਸਤੇ, ਅਜੇ ਹੋਰ ਸ਼ਹੀਦੀ ਪਾਣੀ ਹੈ। ਅਸੀਂ ਵੱਧ ਨਹੀਂ ਕੀਤਾ, ਆਪਣੀ ਮਿੱਟੀ ਅਤੇ ਆਪਣਾ ਪਾਣੀ ਹੈ। ਅਸੀਂ ਵੱਧ ਨਹੀਂ ਕੀਤਾ, ਆਪਣੀ ਮਿੱਟੀ ਅਤੇ ਆਪਣਾ ਪਾਣੀ ਹੈ।